ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੌਰਜਿੰਦਰ ਪੰਜਾਬੀ ਵਲੋਗ ਵਿੱਚ ਤੁਹਾਡਾ ਸਵਾਗਤ ਕਰਦੇ ਆ। ਅਤੇ ਗਾਈਜ਼, ਵਲੋਗ ਦੀ ਸ਼ੁਰੂਆਤ ਕਰਨ ਲੱਗੀ ਸੀ ਅਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆ। ਅਤੇ ਇੱਧਰ ਧਰਤੀ ਸੀ ਚਾਹ, ਦੇਖੋ ਚਾਹ ਧਰਤੀ ਅਤੇ ਮੌਸਮ ਹੋ ਗਿਆ ਬਹੁਤ ਸੋਹਣਾ, ਠੰਡਾ ਠੰਡਾ। ਅੱਜ ਬਾਰਿਸ਼ ਆਉਣ ਦੀ ਸੰਭਾਵਨਾ, ਬਾਕੀ ਦੇਖਦੇ ਹਾਂ ਜੀ। ਚਾਹ ਬਣਾਉਣ ਲੱਗੇ ਸੀ, ਮੈਂ ਕਿਹਾ ਚਾਹ ਬਣਾਉਂਦੇ ਹਾਂ, ਆ ਜਾਓ ਜਿਹਨੇ ਜਿਹਨੇ ਪੀਣੀ ਹੈ। ਬਾਕੀ ਬਹੁਤ ਸਾਰਾ ਥੈਂਕ ਯੂ, ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਜਿਹੜੇ ਨਵੇਂ ਜੁੜਦੇ ਹਾਂ ਉਹਨਾਂ ਦਾ ਦਿਲੋਂ ਸ਼ੁਕਰੀਆ ਕਰਦੀ ਹਾਂ ਮੈਂ। ਅਤੇ ਇੱਧਰ ਲਾਉਣ ਲੱਗੀ ਸੀ, ਮੈਂ ਕਿਹਾ ਚਲੋ ਨਾਲ ਹੀ ਮਧਾਣੀ ਲਾਤੀ ਸੀਗੀ। ਸਿਰੇ ਸਿਰੇ ਮਧਾਣੀ ਲੱਗ ਜਾਏ ਨਾ ਫਿਰ ਇਹ ਹੁਣ ਟੈਨਸ਼ਨ ਹੁੰਦੀ ਨਹੀਂ, ਵੀ ਫਟਾਫਟ ਆਪਣੇ ਛੋਟੇ ਛੋਟੇ ਜਿਹੜੇ ਸਾਰੇ ਰਸੋਈ ਦੇ ਕੰਮ ਹੁੰਦੇ ਉਹ ਨਿਬੜ ਜਾਂਦੇ ਆ। ਅਤੇ ਆਓ ਜੀ ਇੱਧਰ ਦੀ ਦੇਖ ਲੈਂਦੇ ਆਪਾਂ ਮੱਖਣ। ਹਾਂ ਦੇਖੋ ਜੀ ਮੱਖਣ ਆ ਗਿਆ ਸਾਡਾ, ਅਤੇ ਉੱਧਰ ਬਣ ਗਈ ਚਾਹ। ਆ ਜਾਓ ਜਿਹਨੇ ਜਿਹਨੇ ਚਾਹ ਪੀਣੀ ਹੈ, ਤੁਹਾਨੂੰ ਚਾਹ ਪਿਆਉਂਦੇ ਹਾਂ ਅਤੇ ਬਾਕੀ ਹੋਰ ਕੰਮਾਂ ਦੇ ਨਾਲ ਬਣੇ ਰਹੋ ਗਾਈਸ। ਅਤੇ ਲਓ ਜੀ ਇੱਧਰ ਕੱਢ ਲਈ ਆਪਾਂ ਸਵਾ, ਇਹ ਮੈਂ ਹੁਣ ਧਰਨ ਲੱਗੀ ਸੀ ਦਾਲ। ਮੈਂ ਕਿਹਾ ਮੇਰੇ ਪਹਿਲਾਂ ਇਹਨੂੰ ਨਾ ਲਿਪ ਲਾ, ਲਿਪਿਆ ਹੋਵੇ ਫਿਰ ਇੱਕ ਤਾਂ ਸਾਡਾ ਚੁੱਲ੍ਹਾ ਮਜ਼ਬੂਤ ਰਹਿੰਦਾ, ਇੱਕ ਸੋਹਣਾ ਵੀ ਲੱਗਦਾ, ਅਤੇ ਇੱਕ ਮੈਨੂੰ ਲਿਪਣ 'ਚ ਬਹੁਤ ਅੱਛਾ ਲੱਗਦਾ। ਲਿਪਣਾ ਮੈਨੂੰ ਬਹੁਤ ਖੁਸ਼ੀ ਜੀ ਹੁੰਦੀ ਲਿਪਣ ਨਾਲ, ਇੱਕ ਤਾਂ ਮਹਿਕ ਬਹੁਤ ਅੱਛੀ ਆਉਂਦੀ ਹੈ ਇਹਦੀ। ਮੇਨ ਕੰਮ ਇਹਦਾ ਲਿਪਣ ਦਾ, ਹੋਰ ਕੋਈ ਕੰਮ ਅੱਛਾ ਨਾ ਲੱਗੇ ਇਹਦੇ 'ਤੇ। ਨਹੀਂ ਰੋਟੀ ਬਣਦੀ ਹੈ ਜਦੋਂ ਸਬਜ਼ੀ ਦਾਲ ਬਣਦੀ ਕਿੰਨੀ ਵਧੀਆ ਲੱਗਦੀ, ਟੇਸਟ ਨਹੀਂ ਹੁੰਦਾ ਲੱਗਦਾ, ਸਭ ਤੋਂ ਵਧੀਆ ਟੇਸਟ ਹੀ ਚੁੱਲ੍ਹੇ ਦਾ। ਆਪਾਂ ਜਿਹੜੀ ਅੱਜ ਕੱਲ੍ਹ ਖਾਂਦੇ ਆ ਨਾ ਗੈਸ ਦੀਆਂ ਰੋਟੀਆਂ, ਗੈਸ 'ਤੇ ਰੋਟੀ ਤਾਂ ਹੀ ਤਾਂ ਕਹਿੰਦੇ ਨੇ ਸੇਕਣੀ ਨਹੀਂ ਚਾਹੀਦੀ, ਨੁਕਸਾਨ ਦਿੰਦੀ ਉਹ ਰੋਟੀ। ਜਾਂ ਤਵੇ 'ਤੇ ਸੇਕੋ ਜਾਂ ਫਿਰ ਚੁੱਲ੍ਹੇ ਦੇ ਇੱਥੇ ਸੇਕੋ। ਅਤੇ ਲਓ ਜੀ ਇੱਧਰ ਧਰਤੀ ਸੀ ਆਪਾਂ ਹਾਰੇ ਵਿੱਚ ਦਾਲ। ਸਾਡੀ ਦਾਲ ਨਾ ਜਦ ਤੱਕ ਦੂਜੇ ਕੰਮ ਹੁੰਦੇ ਆ ਨਾ ਹਾਰੇ 'ਚ ਦਾਲ ਮੱਠੀ ਮੱਠੀ ਅੱਗ 'ਤੇ ਵਧੀਆ ਤਰੀਕੇ ਨਾਲ ਕੱਢਦੀ ਰਹਿੰਦੀ ਹੈ। ਅਤੇ ਇੱਧਰ ਗੁੰਨ ਲੈਂਦੇ ਆਪਾਂ ਆਟਾ, ਆਟਾ ਗੁੰਨਣ ਲੱਗੇ ਸੀ ਮੈਂ ਕਿਹਾ ਚਲੋ ਬਾਕੀ ਹੋਰ ਛੋਟੇ ਛੋਟੇ ਕੰਮ ਕਰਦੀ ਡੇਲੀ ਰੂਟੀਨ ਦੀ ਜੋ ਕੰਮ ਕਰਦੀ ਹੁੰਦੀ ਹਾਂ। ਅਤੇ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦੀ, ਬਹੁਤ ਸਾਰਾ ਪਿਆਰ ਦਿੰਦੇ ਮੇਰੇ ਚੈਨਲ ਨੂੰ ਅਤੇ ਮੈਂ ਤੁਹਾਨੂੰ ਹਮੇਸ਼ਾ ਇਹੀ ਕਹਿੰਦੀ ਹਾਂ ਵਧੀਆ ਤਰੀਕੇ ਨਾਲ ਹਮੇਸ਼ਾ ਆਟਾ ਇੱਕ ਤੁਸੀਂ ਢੱਕ ਕੇ ਗੁੰਨਿਆ ਕਰੋ। ਹਮੇਸ਼ਾ ਆਪਣਾ ਸਿਰ ਜੋ ਵੀ ਕੰਮ ਕਰਨਾ ਹੁੰਦਾ ਨਾ ਤੁਸੀਂ ਹਮੇਸ਼ਾ ਰਸੋਈ ਦੇ ਵਿੱਚ ਸਿਰ ਢੱਕ ਕੇ ਹੀ ਕੰਮ ਕਰਿਆ ਕਰੋ, ਠੀਕ ਹੈ ਜੀ। ਅਤੇ ਇੱਦਣ ਮੈਂ ਨਾ ਥੋੜ੍ਹੇ ਬਣਾਉਣ ਲੱਗੀ ਸੀ ਰਾਇਤਾ, ਮੈਂ ਕਿਹਾ ਚਲੋ ਰਾਇਤੇ ਲਈ ਥੋੜ੍ਹੇ ਖੀਰੇ ਟਮਾਟਰ ਪਿਆਜ਼, ਜਿਸ ਤਰ੍ਹਾਂ ਮੈਂ ਪਹਿਲਾਂ ਇੱਕ ਵਾਰੀ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਨਾ ਉੱਦਣ, ਇਹ ਵਾਲਾ ਸੀ ਮੈਂ ਕਿਹਾ ਇੱਦਾਂ ਦਾ ਰਾਇਤਾ, ਕਹਿੰਦੇ ਸੀ ਬਹੁਤ ਵਧੀਆ ਬਣਿਆ ਸੀ ਅਤੇ ਉਸੇ ਤਰ੍ਹਾਂ ਮੈਂ ਕਿਹਾ ਰਾਇਤਾ ਬਣਾ ਕੇ ਖਵਾਜ। ਅਤੇ ਇੱਧਰ ਨਿਸ਼ਾਨ ਸਿੰਘ ਦੀ ਡਿਮਾਂਡ ਸੀ ਅਤੇ ਮੈਂ ਕਿਹਾ ਚਲੋ ਰਾਇਤਾ ਬਣਾਉਂਦੀ ਹਾਂ। ਪਿਆਜ਼ ਵਗੈਰਾ, ਖੀਰੇ ਵਗੈਰਾ, ਹਰੀਆਂ ਮਿਰਚਾਂ, ਥੋੜ੍ਹਾ ਧਨੀਆ ਵਗੈਰਾ ਕੱਟ ਕੇ ਪਾ ਲਓ, ਜੇਕਰ ਚਾਹੋ ਨਾ ਆਲੂ ਬੋਇਲਡ ਕਰਕੇ ਵੀ ਬਣਾਓ ਅਤੇ ਬਹੁਤ ਟੇਸਟੀ ਲੱਗਦਾ। ਮੈਂ ਤੁਹਾਡੇ ਨਾਲ ਉਹ ਵੀ ਵੀਡੀਓ ਸ਼ੇਅਰ ਕਰਾਂਗੀ, ਇੱਕ ਭੈਣ ਨੇ ਸਪੈਸ਼ਲ ਮੈਨੂੰ ਕਿਹਾ ਸੀਗਾ ਆਲੂਆਂ ਵਾਲਾ ਰਾਇਤਾ, ਆਲੂ ਵਾਲਾ ਰਾਇਤਾ ਵੀ ਬਹੁਤ ਟੇਸਟੀ ਲੱਗਦਾ ਪਰ ਮੈਨੂੰ ਆਲੂ ਸਵਾਦ ਨਹੀਂ ਲੱਗਦੇ ਨੇ, ਇਸ ਕਰਕੇ ਮੈਂ ਬਹੁਤ ਹੀ ਘੱਟ ਆਲੂ ਯੂਜ਼ ਕਰਦੀ ਹਾਂ। ਬਣਾਉਂਗੀ ਹੁਣ ਰਾਇਤਾ ਤਾਂ ਬਹੁਤ ਵਧੀਆ ਲੱਗਦਾ, ਠੀਕ ਹੈ ਜੀ। ਉਹ ਵੀ ਰਾਇਤਾ ਬਣਾਉਂਗੀ ਬੂੰਦੀ ਵਾਲਾ ਰਾਇਤਾ, ਜਿਸ ਤਰ੍ਹਾਂ ਦੇ ਵੀ ਅੱਜ ਕੱਲ੍ਹ ਅਸੀਂ ਬਣਾਉਂਦੇ ਹਾਂ, ਮੈਂ ਤਾਂ ਤੁਹਾਡੇ ਨਾਲ ਜੋ ਵੀ ਕੰਮ ਕਰਦੀ ਹੁੰਦੀ ਹਾਂ ਦੇਖੋ ਜੀ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹਾਂ, ਠੀਕ ਹੈ। ਇਹ ਵਾਲਾ ਰਾਇਤਾ ਵੀ ਤੁਸੀਂ ਬਣਾ ਕੇ ਖਾਇਆ ਕਰੋ, ਬਹੁਤ ਵਧੀਆ ਅਤੇ ਬਹੁਤ ਟੇਸਟੀ ਹੁੰਦਾ। ਜਿਵੇਂ ਅੱਜ ਕੱਲ੍ਹ ਸੁੱਕੀ ਸਬਜ਼ੀ ਆਪਾਂ ਬਣਾ ਲੈਂਦੇ ਹਾਂ ਨਾ, ਉਹਦੇ ਨਾਲ ਰਾਇਤਾ ਵਗੈਰਾ ਬਹੁਤ ਅੱਛਾ ਲੱਗਦਾ। ਅਤੇ ਆਹ ਦੇਖੋ ਜੀ ਆਪਾਂ ਬਣਾ ਲਿਆ ਰਾਇਤਾ, ਬਾਕੀ ਹੋਰ ਛੋਟੇ ਛੋਟੇ ਕੰਮ ਨੇ ਜਿਹੜੇ ਨਿਬੇੜ ਲੈਂਦੇ ਹਾਂ, ਠੀਕ ਹੈ ਜੀ। ਭਾਂਡਿਆਂ ਦਾ ਕੰਮ ਹੋ ਗਿਆ ਸੀ, ਮੈਂ ਕਿਹਾ ਚਲੋ ਭਾਂਡੇ ਧੋ ਲੈਂਦੀ ਹਾਂ। ਅਤੇ ਜਿਵੇਂ ਆਪਾਂ ਭਾਂਡੇ ਮਾਂਜਦੇ ਹੁੰਦੇ ਹਾਂ ਨਾ, ਤੁਸੀਂ ਵੀ ਖਾਸ ਧਿਆਨ ਰੱਖਿਆ ਕਰੋ ਇਹ ਚੀਜ਼ਾਂ ਦਾ, ਨਾਲ ਦੀ ਨਾਲ ਹੀ ਸ਼ਿੰਕ ਨੂੰ ਵਧੀਆ ਤਰੀਕੇ ਨਾਲ ਸਾਫ਼ ਕਰਿਆ ਕਰੋ।
ਝੂਟੀਆਂ ਵੀ ਨਾਲ ਹੀ ਸਾਫ਼ ਕਰੋ, ਫਿਰ ਸਾਡਾ ਜਿੰਨਾ ਵਧੀਆ ਤਰੀਕੇ ਨਾਲ ਸਾਫ਼ ਰਹਿਣਗੀਆਂ ਨਾ ਟੂਟੀਆਂ ਅਤੇ ਸ਼ੀਂ ਸਾਫ਼ ਕਰਾਂਗੇ ਅਤੇ ਉਸੇ ਤਰ੍ਹਾਂ ਹੀ ਸਾਫ਼ ਸੁਥਰੀਆਂ ਰਹਿਣਗੀਆਂ। ਇਹ ਬਹੁਤ ਜ਼ਰੂਰੀ ਕਿਉਂਕਿ ਇਹਨਾਂ 'ਤੇ ਦਾਗ ਪੈਂਦੇ ਸਾਬਣਾਂ ਦੇ, ਸਾਬਣਾਂ ਦੇ ਦਾਗ ਕਰਕੇ ਖਰਾਬ ਹੁੰਦੀਆਂ ਜ਼ਿਆਦਾਤਰ, ਫਿਰ ਬਿਲਕੁਲ ਵੀ ਸਾਫ਼ ਨਹੀਂ ਰਹਿੰਦੇ। ਲੋ ਗਾਈਸ ਆਹ ਦੇਖੋ ਜੀ, ਅੱਜ ਮੈਂ ਦਿਖਾਉਣ ਲੱਗੀ ਹਾਂ ਜਿਵੇਂ ਸਾਡੀ ਲੋਹੇ ਦੀ ਕੜਾਹੀ ਆਮ ਸੜ ਜਾਂਦੀ ਹੈ। ਆਹ ਦੇਖੋ ਸਾਡੀ ਲੋਹੇ ਦੀ ਕੜਾਹੀ ਮਤਲਬ ਸੜ ਕੇ ਕੋਲਾ ਹੋ ਚੁੱਕੀ ਹੈ ਨਾ, ਇਹਨੂੰ ਆਪਾਂ ਕਿੱਦਾਂ ਸਾਫ਼ ਕਰਨਾ, ਕਿੰਨੇ ਸੌਖੇ ਤਰੀਕੇ ਨਾਲ ਕਰਨਾ ਮੈਂ ਤੁਹਾਨੂੰ ਇਹ ਦਿਖਾਉਂਦੀ ਹਾਂ, ਠੀਕ ਹੈ। ਪਹਿਲਾਂ ਤੁਸੀਂ ਨੋਰਮਲ ਇਹਨੂੰ ਥੋੜ੍ਹਾ ਜਿਹਾ ਸਰਫ ਦੇ ਨਾਲ, ਜਿਵੇਂ ਆਪਾਂ ਸਾਬਣ ਲਾਉਂਦੇ ਹਾਂ, ਆਪਾਂ ਵੀ ਵਾਸ਼ ਵਗੈਰਾ ਜੋ ਲਗਾਉਂਦੇ ਹਾਂ, ਠੀਕ ਹੈ, ਉਹਦੇ ਨਾਲ ਇਹਨੂੰ ਅੱਛੀ ਤਰ੍ਹਾਂ ਥੋੜ੍ਹੀ ਸੀ ਸਾਫ਼ ਕਰ ਲਓ। ਆਹ ਦੇਖੋ ਤਾਂ ਵੀ ਦੇਖੋ ਕਾਲਾਪਨ ਬਿਲਕੁਲ ਨਹੀਂ ਨਾ ਉਤਰਦਾ, ਅਤੇ ਇਹ ਵਾਲਾ ਜਿਹੜੀ ਕੜਾਹੀ ਹੈ ਤੁਹਾਨੂੰ ਮੈਂ ਮਾਂਜ ਕੇ ਦਿਖਾਉਂਗੀ, ਹੁਣ ਇੰਨੀ ਵਧੀਆ ਅਤੇ ਚਿੱਟੀ ਹੋ ਜਾਏਗੀ। ਅਤੇ ਇਹਦੇ ਲਈ ਆਪਾਂ ਕੀ ਕੁਛ ਲੈਣਾ, ਦੇਖੋ ਜੀ ਥੋੜ੍ਹਾ ਜਿਹਾ ਲੈਣਾ ਤੁਸੀਂ ਕੋਲਗੇਟ, ਕੋਲਗੇਟ ਹੈ ਜੋ ਵੀ ਤੁਸੀਂ ਬ੍ਰੱਸ਼ ਵਗੈਰਾ 'ਤੇ ਲਾਉਂਦੇ ਹੋ, ਠੀਕ ਹੈ, ਪੇਸਟ ਕਹਿ ਦਿੰਦੇ ਹਾਂ ਜਿਹਨੂੰ ਆਪਾਂ, ਇਹ ਥੋੜ੍ਹੀ ਪੇਸਟ ਲੈ ਲੈਣੀ ਹੈ, ਥੋੜ੍ਹੀ ਜਿਹੀ ਲੈਣੀ ਹੈ। ਆਹ ਦੇਖੋ ਜੀ ਇੰਨੀ ਕੁ ਪੇਸਟ ਲੈ ਲੈਣੀ ਹੈ, ਉਸ ਤੋਂ ਬਾਅਦ ਪਾ ਲੈਣਾ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਸਿਰਕਾ ਪਾ ਲੈਣਾ ਇਹਦੇ ਵਿੱਚ, ਪਾਣੀ ਨਹੀਂ ਹੋਣਾ ਚਾਹੀਦਾ, ਪਾਣੀ ਤੁਸੀਂ ਕੱਢ ਲਿਓ, ਹਲਕਾ ਜਿਹਾ ਇਹਦੇ ਵਿੱਚ ਪਾ ਦਿਓ ਸਿਰਕਾ, ਸਿਰਫ ਇੱਕ ਚਮਚ, ਠੀਕ ਹੈ ਜੀ। ਅਤੇ ਥੋੜ੍ਹਾ ਪਾ ਲਓ ਤੁਸੀਂ ਇਹਦੇ ਵਿੱਚ ਰੇਤਾ, ਰੇਤਾ ਜਿਹੜਾ ਹੁੰਦਾ ਨਾ, ਹਾਂਜੀ ਆਹ ਪਾ ਲਿਆ। ਇਹ ਆਪਾਂ ਲੈ ਲੈਣਾ ਰੇਗਮਾਰ ਬੋਲਦੇ ਹਾਂ, ਜਿਹਦੇ ਨਾਲ ਆਪਾਂ ਸਾਫ਼ ਕਰਦੇ ਹਾਂ ਜੀ ਲੋਹੇ ਦਾ। ਇਹਦੇ ਨਾਲ ਤੁਸੀਂ ਥੋੜ੍ਹੀ ਦੇਰ ਇੱਦਾਂ ਕਰਕੇ ਆ ਦੇ ਇਹਨੂੰ ਚੰਗੀ ਤਰ੍ਹਾਂ ਸਾਰੇ ਨੂੰ ਥੋੜ੍ਹੀ ਦੇਰ 5 ਮਿੰਟ ਲਾ ਕੇ ਛੱਡ ਦੇਣਾ, ਲਗਾ ਕੇ ਛੱਡ ਦੇਣਾ ਬਸ। 5 ਮਿੰਟ ਬਾਅਦ ਦੇਖੋ ਸਾਰੀ ਇਹਦੀ ਕਾਲਸ ਜਿਹੜਾ ਗੰਦਾਪਨ ਹੋਏਗਾ ਸਾਰਾ ਉਗਲ ਜਾਏਗਾ, ਅਤੇ ਫਿਰ ਇਹਨੂੰ ਇੱਦਾਂ ਹੀ ਚੰਗੀ ਤਰ੍ਹਾਂ 5 ਮਿੰਟਾਂ ਬਾਅਦ ਹੀ ਤੁਸੀਂ ਇੱਦਾਂ ਰੇਗ ਮਾਰ ਦੇ ਨਾਲ ਸਾਫ਼ ਕਰ ਲੈਣਾ। ਤੁਹਾਡੀ ਕੜਾਹੀ ਇੱਕਦਮ ਲੋਹੇ ਦੀ ਚਮਕ ਕੇ ਤਿਆਰ ਹੋ ਜਾਏਗੀ, ਸਾਫ਼ ਸੁਥਰੀ ਹੋ ਜਾਏਗੀ, ਤੁਹਾਡਾ ਕੰਮ ਕਰਨੇ ਨੂੰ ਵੀ ਜੀ ਕਰੇਗਾ। ਕਿਉਂਕਿ ਜੇਕਰ ਸਾਡੀ ਕੜਾਹੀ ਲੋਹੇ ਦੀ ਕਾਲੀ ਹੁੰਦੀ ਹੈ ਨਾ, ਸਾਡਾ ਤੜਕਾ ਲਾਉਣੇ ਨੂੰ, ਸਬਜ਼ੀ ਬਣਾਉਣੀ ਨੂੰ, ਕੁਛ ਬਣਾਉਣ ਨੂੰ ਮਨ ਨਹੀਂ ਕਰਦਾ। ਅਤੇ ਲੋਹੇ ਦੀ ਕੜਾਹੀ ਤਾਂ ਅੱਜ ਕੱਲ੍ਹ ਆਪਾਂ ਅਕਸਰ ਯੂਜ਼ ਕਰਦੇ ਹੀ ਹਾਂ। ਆਹ ਦੇਖੋ ਥੋੜ੍ਹੀ ਮਿਹਨਤ ਲੱਗੇਗੀ, ਔਰ ਇੱਕਦਮ ਕੜਾਹੀ ਨਾ ਬਿਲਕੁਲ ਸੁੱਟਣ ਤੋਂ ਬਚੋਗੇ, ਕਾਲੀ ਤੋਂ ਕਾਲੀ ਦੀ ਕੜਾਹੀ ਹੈ, ਤੁਹਾਨੂੰ ਚਮਕਾ ਕੇ ਦਿਖਾਉਂਗੀ ਮੈਂ। ਅਤੇ ਆਹ ਦੇਖੋ ਗਾਈ ਤੁਸੀਂ ਦੇਖ ਹੀ ਰਹੇ ਹੋ ਕਿ ਕਿੰਨੀ ਮੈਲ ਇਹਦੇ ਤੋਂ ਉਤਰੀ ਹੈ। ਜੇਕਰ ਤੁਸੀਂ ਸਟੀਲ ਵੂਲ ਮਾਰਨਾ ਚਾਹੁੰਦੇ ਹੋ ਉਹ ਵੀ ਮਾਰ ਸਕਦੇ ਹੋ, ਜੇਕਰ ਰੈਗੂਲੇ ਤੁਹਾਡੇ ਕੋਲ ਰੇਗ ਮਾਰ ਹੈਗਾ ਨਾ, ਇਹ ਵੀ ਤੁਸੀਂ ਯੂਜ ਕਰ ਸਕਦੇ ਹੋ। ਤੁਸੀਂ ਦੇਖ ਰਹੇ ਹੋ ਕਿੰਨਾ ਕਾਲਾ ਹੋ ਚੁੱਕਿਆ ਹੈ ਨਾ, ਅਤੇ ਕੜਾਹੀ ਸਾਡੀ ਇੱਕਦਮ ਸਾਫ਼ ਹੋਏਗੀ। ਇਹ ਵੀ ਤੁਹਾਨੂੰ ਮੈਂ ਦਿਖਾਉਂਦੀ ਹਾਂ, ਧੋ ਕੇ ਦਿਖਾਉਂਗੀ, ਪਹਿਲਾਂ ਅੱਛੀ ਤਰ੍ਹਾਂ ਇਹਨੂੰ ਆਪਾਂ ਸਾਫ਼ ਕਰ ਲਈਏ। ਅਤੇ ਲਓ ਗਾਈਜ਼ ਹੁਣ ਆਪਾਂ ਇਹਨੂੰ ਤੁਹਾਨੂੰ ਧੋ ਕੇ ਦਿਖਾਉਂਦੇ ਹਾਂ, ਠੀਕ ਹੈ, ਕਿਸ ਤਰ੍ਹਾਂ ਦੀ ਬਿਲਕੁਲ ਸਾਫ਼ ਚਮਕਦੀ ਚਮਕਦਾਰ ਕੜਾਹੀ ਬਣਾਤੀ ਹੈ। ਅਤੇ ਇਸੇ ਤਰ੍ਹਾਂ ਹੀ ਦੇਖੋ ਜਿਵੇਂ ਸਾਡਾ ਨੀਚੋਂ ਕੋਈ ਵਾਰੀ ਫਰਾਈ ਪੈਨ ਵਗੈਰਾ ਵੀ ਹੁੰਦਾ ਨਾ, ਦੇਖੋ ਮੇਰੇ ਕੋਲ ਪਿੱਤਲ ਦਾ ਫਰਾਈ ਪੈਨ ਹੈ, ਜਿਹਦੀ ਕਈ ਵਾਰੀ ਗੈਸ ਦੀ ਵਜ੍ਹਾ ਨਾਲ ਸਾਡਾ ਖਰਾਬ ਹੋ ਜਾਂਦਾ, ਇਹਨੂੰ ਵੀ ਤੁਸੀਂ ਇੱਦਾਂ ਹੀ ਚਮਕਾ ਸਕਦੇ ਹੋ, ਠੀਕ ਹੈ। ਮਿੰਟਾਂ ਸਕਿੰਟਾਂ 'ਚ ਵੀ ਇੱਦਾਂ ਹੀ ਚਮਕ ਜਾਏਗਾ, ਬਹੁਤ ਵਧੀਆ ਇਹਦੇ 'ਚ ਵੀ ਚਮਕ ਆ ਜਾਏਗੀ, ਤੁਹਾਨੂੰ ਦਿਖਾਉਂਦੀ ਹਾਂ ਵੀ। ਮੈਂ ਕਿਹਾ ਚਲੋ ਕਿਉਂ ਸੁੱਟਣਾ ਜਿਹੜਾ ਬਚਿਆ ਹੋਇਆ ਸੀ, ਇਹ ਵੀ ਆਪਾਂ ਯੂਜ਼ 'ਚ ਲਈ ਆਈਏ। ਜਿੱਦਾਂ ਸਾਡਾ ਪਿੱਤਲ ਦਾ ਭਾਂਡਾ ਵੀ ਕੋਈ ਹੈ ਨਾ, ਉਹ ਵੀ ਇੱਦਾਂ ਹੀ ਆਪਾਂ ਚਮਕਾ ਸਕਦੇ ਹਾਂ, ਸਾਫ਼ ਕਰ ਸਕਦੇ।
ਤੇ ਲਓ ਜੀ ਆਹ ਦੇਖੋ, ਆਹ ਦੇਖੋ ਲੋਹੇ ਦੀ ਕੜਾਹੀ ਕਿੱਦਾਂ ਚਮਕਦਾਰ ਬਣ ਗਈ ਹੈ, ਇੱਕਦਮ ਚਿੱਟੀ ਨਿਕਲ ਗਈ ਹੈ ਨਾ। ਇਸੇ ਤਰੀਕੇ ਨਾਲ ਤੁਸੀਂ ਆਪਣੀ ਕੜਾਹੀ ਨੂੰ ਸਾਫ਼ ਕਰ ਸਕਦੇ ਹੋ, ਪੁਰਾਣੀ ਅਤੇ ਪੁਰਾਣੀ ਕੜਾਹੀ ਨੂੰ ਚਮਕਦਾਰ ਬਣਾ ਸਕਦੇ ਹੋ। ਸੁੱਟਣ ਦੀ ਨਾ ਸੋਚਿਆ ਕਰੋ, ਘੋਲ ਨਾ ਕਰਿਆ ਕਰੋ, ਬਸ ਥੋੜ੍ਹੀ ਮਿਹਨਤ ਕਰਿਆ ਕਰੋ। ਆਹ ਦੇਖੋ ਇੱਦਾਂ ਕਰਕੇ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ। ਇਸੇ ਤਰੀਕੇ ਨਾਲ ਦੇਖੋ ਮੈਂ ਤੁਹਾਨੂੰ ਫਰਾਈ ਪੈਨ ਦਿਖਾਇਆ ਸੀ ਨਾ, ਆਹ ਦੇਖੋ ਫਰਾਈ ਪੈਨ ਵੀ ਕਿੰਨਾ ਚਮਕਦਾਰ ਹੋ ਗਿਆ। ਇਹ ਵਾਲਾ ਟ੍ਰਿਕ ਤੁਸੀਂ ਜ਼ਰੂਰ ਅਪਣਾਇਓ, ਆਪਣੇ ਪੁਰਾਣੇ ਤੋਂ ਪੁਰਾਣੇ ਅਤੇ ਕਾਲੇ ਤੋਂ ਕਾਲੇ ਭਾਂਡੇ ਨੂੰ ਜਮ੍ਹਾਂ ਸਾਫ਼ ਕਰ ਸਕਦੇ ਹੋ। ਥੋੜ੍ਹੀ ਮਿਹਨਤ ਕਰਕੇ ਲੱਗਦੀ ਹੈ, ਬਾਕੀ ਆਪਾਂ ਆਪਣਾ ਕੰਮ ਕੋਈ ਵੀ ਐਸਾ ਨਹੀਂ ਜਿਹੜਾ ਨਹੀਂ ਹੋ ਸਕਦਾ। ਠੀਕ ਹੈ ਜੀ, ਕਰਿਓ ਅਤੇ ਮੈਨੂੰ ਜ਼ਰੂਰ ਦੱਸਿਓ। ਅਤੇ ਲਓ ਜੀ ਆਹ ਦੇਖੋ ਆਪਾਂ ਭਾਂਡੇ ਬਣਾ ਕੇ ਚਮਕਦਾਰ, ਆਹ ਦੇਖੋ ਆਪਣਾ ਫਰਾਈ ਪੈਨ ਵੀ ਚਮਕਾਤਾ ਅਤੇ ਲੋਹੇ ਦੀ ਕੜਾਹੀ ਵੀ ਚਮਕਦਾਰ ਬਣਾਤੀ। ਅਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ, ਠੀਕ ਹੈ ਜੀ, ਅਤੇ ਕਰਕੇ ਵੀ ਦੇਖਿਓ। ਹੁਣ ਆਪਾਂ ਚੁੱਲ੍ਹੇ 'ਚ ਬਾਲਾਂਗੇ ਅੱਗ, ਅਤੇ ਫਿਰ ਜਿੱਦਾਂ ਬਣਾਵਾਂਗੇ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰੂੰਗੇ। ਲਓ ਜੀ ਦੁੱਧ ਢੱਕਦੀ ਆਪਣਾ। ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੌਰ ਜਿੰਦਰ ਪੰਜਾਬੀ ਵਲੌਗ ਤੁਹਾਡਾ ਸਵਾਗਤ ਹੈ। ਅਤੇ ਗਾਈਸ ਆ ਦੇਖੋ, ਵਾਹਿਗੁਰੂ ਜੀ ਆਏ ਤਾਂ ਸੀ ਪਰ ਮਾੜੇ ਮਾੜੇ ਆਏ। ਮੈਂ ਫਟਾਫਟ ਗਮਲੇ ਕੱਢਣ ਲੱਗੀ, ਮੈਂ ਕਿਹਾ ਚਲੋ ਗਮਲੇ ਬਾਹਰ ਕੱਢਦੇ ਹਾਂ ਅਤੇ ਆ ਦੇਖ ਲਓ ਕਿਣਮਿਣ ਜੀ ਹੋ ਗਈ। ਬਾਕੀ ਦੇਖਦੇ ਹਾਂ ਜੀ ਬਾਰਿਸ਼ ਪਏਗੀ ਨਹੀਂ ਪਏਗੀ, ਪਰ ਪਤਾ ਨਹੀਂ, ਹੋ ਤਾਂ ਰਹੀ ਹੈ ਮਾੜੀ ਮਾੜੀ ਮੱਠੀ ਮੱਠੀ ਜੀ। ਅਤੇ ਬੜੇ ਦਿਨਾਂ ਬਾਅਦ ਅੱਜ ਚੈਨ ਜੀ ਮਿਲੀ। ਦੇਖੋ ਜੇ ਠੰਡਾ ਜਿਹਾ ਮੌਸਮ ਹੋ ਜਾਵੇ ਤਾਂ ਵਧੀਆ, ਬਰਸਾਤ ਹੋ ਜਾਏਗੀ ਤਾਂ ਬਹੁਤ ਸਾਰਾ ਕਹਿਣਾ, ਬਹੁਤ ਸ਼ਾਂਤੀ ਮਿਲ ਜਾਏਗੀ, ਕਿਸਾਨਾਂ ਨੂੰ ਵੀ ਬਹੁਤ ਰਾਹਤ ਮਿਲ ਜਾਏਗੀ। ਆਹ ਦੇਖੋ ਬੱਦਲ ਵੀ ਬਣਿਆ ਹੋਇਆ ਮਿੱਠਾ ਮਿੱਠਾ। ਬਾਕੀ ਜੀ ਬਾਰਿਸ਼ ਪਈ ਤਾਂ ਮੈਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੀ, ਦੇਖਦੇ ਹਾਂ ਜੀ। ਅਤੇ ਆਹ ਦੇਖੋ ਗਾਈਜ਼, ਆਹ ਲੈ ਕੇ ਆਈ ਸੀ ਮਧਾਣੀ ਅਤੇ ਅਪ੍ਰੀਤ ਲਈ ਲੈ ਕੇ ਆਈ ਸੀ ਮੈਂ ਛੋਟੀ ਜਿਹੀ ਪਤੀਲੀ, ਇਹ ਨਾ ਮੈਨੂੰ ਪਸੰਦ ਸੀ ਉਹਦੇ ਨਾ, ਤਾਂ ਉਹ ਜ਼ਿਆਦਾ ਨਹੀਂ ਦੁੱਧ ਹੁੰਦਾ, ਥੋੜ੍ਹਾ ਹੀ ਦੁੱਧ ਹੁੰਦਾ, ਅਤੇ ਮੈਂ ਕਿਹਾ ਚਲੋ ਮੈਂ ਕਿਹਾ ਛੋਟੀ ਜਿਹੀ ਮਧਾਣੀ ਅਤੇ ਪਤੀਲੀ ਲੈ ਦਿੰਦੀ, ਉਹਦੇ ਨਾ ਦੁੱਧ ਬਹੁਤ ਘੱਟ। ਆਹ ਦੇਖੋ ਆਹ ਮਧਾਣੀ ਹੈ, ਆਹ ਦੇਖ ਹੈ ਨਾ ਸੋਹਣੀ ਲੱਗ ਰਹੀ ਹੈ ਨਾ, ਅਤੇ ਮੈਂ ਵੀ ਸੋਚ ਰਹੀ ਹਾਂ ਕਿ ਆਪਣੇ ਲਈ ਇਹੋ ਜਿਹੀ ਲੈ ਕੇ ਆਵਾਂ, ਅਤੇ ਮੈਨੂੰ ਬਹੁਤ ਪਸੰਦ ਆਈ, ਪਰ ਮੈਂ ਵੱਡੀ ਲਿਆਊਂਗੀ, ਮੇਰੀ ਵੀ ਥੋੜ੍ਹੀ ਜਿਹੀ ਨਾ ਪੁਰਾਣੀ ਹੋ ਗਈ ਬਹੁਤ ਸਾਰੀ, ਅਤੇ ਦਿਖਾਉਂਦੀ ਹਾਂ ਤੁਹਾਨੂੰ। ਬਹੁਤ ਵਧੀਆ ਲੱਗੀ ਸੀ ਮੈਨੂੰ ਛੋਟੀ ਜਿਹੀ ਮਧਾਣੀ, ਅਤੇ ਮੈਨੂੰ ਬੜੀ ਅੱਛੀ ਲੱਗ ਰਹੀ ਸੀ ਕਈ ਦਿਨਾਂ ਤੋਂ, ਅਤੇ ਮੰਗਵਾਈ ਮੈਂ ਅੱਜ ਸਪੈਸ਼ਲੀ। ਸੋਹਣੀ ਲੱਗ ਰਹੀ ਹੈ ਨਾ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਠੀਕ ਹੈ ਜੀ, ਮਿਲਦੀਆਂ ਹੋਣ ਕੰਤਲ ਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।